ਹੈਲੋ, ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਾਰਕਿੰਸਨਸ ਬਾਰੇ ਗੱਲ ਕਰ ਰਹੇ ਹਾਂ, ਜੋ ਦੁਨੀਆ ਭਰ ਵਿੱਚ ਲੱਖਾਂ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੈ, ਜਿਸ ਵਿੱਚ ਸਾਡੇ ਦੱਖਣੀ ਏਸ਼ੀਆਈ ਭਾਈਚਾਰੇ ਵੀ ਸ਼ਾਮਲ ਹਨ। ਇਸ ਨੂੰ ਚੰਗੀ ਤਰ੍ਹਾਂ ਸਮਝ ਕੇ ਸਾਨੂੰ ਆਪਣਿਆਂ ਦਾ ਸਾਥ ਦੇਣ ਵਿੱਚ ਮਦਦ ਮਿਲਦੀ ਹੈ, ਭਾਵੇਂ ਸਾਡੀਆਂ ਸੱਭਿਆਚਾਰਕ ਪਰੰਪਰਾਵਾਂ ਜਾਂ ਵਿਸ਼ਵਾਸ ਕੁਝ ਵੀ ਹੋਣ। ਪਾਰਕਿੰਸਨਸ ਇੱਕ ਨਿਊਰੋਲੋਜੀਕਲ ਸਮੱਸਿਆ ਹੈ, ਜਿਸ ਦਾ ਮਤਲਬ ਇਹ ਦਿਮਾਗ ਅਤੇ ਤੰਤੂ ਪ੍ਰਣਾਲੀ ਨੂੰ ਪ੍ਰਭਾਵਿਤ ਕਰਦੀ ਹੈ। ਇਹ ਉਦੋਂ ਹੁੰਦੀ ਹੈ ਜਦੋਂ ਦਿਮਾਗ ਵਿੱਚ ਕੁਝ ਖਾਸ ਸੈੱਲ ਸਹੀ ਢੰਗ ਨਾਲ ਕੰਮ ਨਹੀਂ ਕਰਦੇ ਅਤੇ ਸਮੇਂ ਨਾਲ ਨਸ਼ਟ ਹੋ ਜਾਂਦੇ ਹਨ। ਇਹ ਸੈੱਲ ਡੋਪਾਮੀਨ ਬਣਾਉਂਦੇ ਹਨ, ਇੱਕ ਅਜਿਹਾ ਰਸਾਇਣ ਜੋ ਸਾਡੀ ਹਰਕਤ ਤੇ ਨਿਯੰਤਰਣ ਵਿੱਚ ਮਦਦ ਕਰਦਾ ਹੈ, ਤੁਰਨ ਅਤੇ ਬੋਲਣ ਤੋਂ ਲੈ ਕੇ ਲਿਖਣ ਤੱਕ ਅਤੇ ਮੁਸਕਰਾਉਣ ਤੱਕ ਵੀ। ਜਿਵੇਂ-ਜਿਵੇਂ ਡੋਪਾਮੀਨ ਦਾ ਪੱਧਰ ਘਟਦਾ ਹੈ, ਦਿਮਾਗ ਸਰੀਰ ਦੀ ਹਰਕਤ ਤੇ ਸਹੀ ਨਿਯੰਤਰਣ ਨਹੀਂ ਕਰ ਪਾਉਂਦਾ ਹੈ, ਜਿਸ ਕਾਰਨ ਕੰਬਣੀ, ਅਕੜਾਅ ਅਤੇ ਹਿਲਣ-ਜੁਲਣ ਵਿੱਚ ਸੁਸਤੀ ਵਰਗੇ ਲੱਛਣ ਪੈਦਾ ਹੁੰਦੇ ਹਨ। ਪਾਰਕਿੰਸਨਸ ਸਿਰਫ ਇੱਕ ਅਜਿਹੀ ਸਮੱਸਿਆ ਨਹੀਂ ਜੋ ਸਰੀਰ ਦੀ ਹਰਕਤ ਨੂੰ ਪ੍ਰਭਾਵਿਤ ਕਰਦੀ ਹੈ। ਅਸਲ ਵਿੱਚ ਇਸ ਦੇ 40 ਤੋਂ ਜ਼ਿਆਦਾ ਸੰਭਾਵਿਤ ਲੱਛਣ ਹੁੰਦੇ ਹਨ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਛੁਪੇ ਹੁੰਦੇ ਹਨ। ਇਹਨਾਂ ਵਿੱਚ ਮਨੋਦਸ਼ਾ, ਯਾਦਦਾਸ਼ਤ ਅਤੇ ਨੀਂਦ ਦੀਆਂ ਮੁਸ਼ਕਲਾਂ ਸ਼ਾਮਲ ਹੋ ਸਕਦੀਆਂ ਹਨ, ਨਾਲ ਹੀ ਦਰਦ, ਥਕਾਵਟ ਅਤੇ ਪਾਚਨ ਜਾਂ ਬਲੱਡ ਪ੍ਰੈਸ਼ਰ ਵਿੱਚ ਤਬਦੀਲੀਆਂ। ਪਾਰਕਿੰਸਨਸ ਹਰ ਵਿਅਕਤੀ ਨੂੰ ਵੱਖਰੇ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੈ। ਕੁਝ ਲੋਕ ਹਰਕਤ ਨਾਲ ਜੁੜੇ ਲੱਛਣ ਬਦਤਰ ਮਹਿਸੂਸ ਕਰ ਸਕਦੇ ਹਨ, ਜਦਕਿ ਹੋਰ ਲੋਕ ਗੈਰ ਮੋਟਰ ਲੱਛਣਾਂ ਨਾਲ ਜ਼ਿਆਦਾ ਸੰਘਰਸ਼ ਕਰ ਸਕਦੇ ਹਨ, ਜਿਵੇਂ ਚਿੰਤਾ ਜਾਂ ਥਕਾਵਟ। ਇਹਨਾਂ ਲੱਛਣਾਂ ਨੂੰ ਸੰਭਾਲਣ ਲਈ ਅਕਸਰ ਇੱਕ ਵਿਅਕਤੀਗਤ ਪਹੁੰਚ ਦੀ ਲੋੜ ਹੁੰਦੀ ਹੈ, ਭਾਵੇਂ ਇਹ ਦਵਾਈ, ਫਿਜ਼ੀਓਥੈਰੇਪੀ ਹੋਵੇ ਜਾਂ ਮਾਨਸਿਕ ਸਿਹਤ ਸੰਬੰਧੀ ਸਹਾਇਤਾ, ਪਰ ਜੀਵਨ ਨੂੰ ਬਿਹਤਰ ਬਣਾਉਣ ਦੇ ਕਈ ਤਰੀਕੇ ਹਨ। ਪਾਰਕਿੰਸਨਸ ਇੱਕ ਪ੍ਰਗਤੀਸ਼ੀਲ ਸਮੱਸਿਆ ਹੈ, ਮਤਲਬ ਇਹ ਹੈ ਕਿ ਇਹ ਸਮੇਂ ਦੇ ਨਾਲ ਵੱਧਦੀ ਅਤੇ ਬਦਲਦੀ ਹੈ। ਸ਼ੁਰੂਆਤ ਵਿੱਚ ਲੱਛਣ ਬਹੁਤ ਹਲਕੇ ਹੋ ਸਕਦੇ ਹਨ, ਪਰ ਅਕਸਰ ਹੌਲੀ-ਹੌਲੀ ਵੱਧਦੇ ਹਨ ਅਤੇ ਹਰ ਵਿਅਕਤੀ ਵਿੱਚ ਵੱਖਰੇ ਹੁੰਦੇ ਹਨ। ਜਦਕਿ ਕੁਝ ਲੋਕਾਂ ਨੂੰ ਪਹਿਲਾਂ ਸਰੀਰਕ ਹਿਲਜੁਲ ਨਾਲ ਜੁੜੇ ਲੱਛਣ ਹੋ ਸਕਦੇ ਹਨ, ਉੱਥੇ ਦੂਜਿਆਂ ਨੂੰ ਮਨੋਦਸ਼ਾ, ਨੀਂਦ ਜਾਂ ਊਰਜਾ ਦੇ ਪੱਧਰ ਵਿੱਚ ਬਦਲਾਅ ਮਹਿਸੂਸ ਹੋ ਸਕਦੇ ਹਨ। ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਭਾਵੇਂ ਪਾਰਕਿੰਸਨਸ ਹੌਲੀ-ਹੌਲੀ ਵੱਧਦੇ ਜਾਣ ਵਾਲੀ ਬਿਮਾਰੀ ਹੈ, ਪਰ ਲੱਛਣਾਂ ਤੇ ਨਿਯੰਤਰਣ ਕਰਨ ਅਤੇ ਜ਼ਿੰਦਗੀ ਦੀ ਗੁਣਵੱਤਾ ਬਣਾਈ ਰੱਖਣ ਲਈ ਪ੍ਰਭਾਵੀ ਇਲਾਜ ਉਪਲਬਧ ਹਨ, ਜਿਵੇਂ ਕਿ ਦਵਾਈਆਂ, ਫਿਜ਼ੀਓਥੈਰੇਪੀ ਅਤੇ ਸਹਾਇਤਾ ਨੈਟਵਰਕ। ਸਹੀ ਦੇਖਭਾਲ ਨਾਲ ਬਹੁਤ ਸਾਰੇ ਲੋਕ ਆਪਣੀ ਬਿਮਾਰੀ ਦਾ ਪਤਾ ਲੱਗਣ ਤੋਂ ਬਾਅਦ ਕਈ ਸਾਲਾਂ ਤੱਕ ਭਰਪੂਰ ਜ਼ਿੰਦਗੀ ਜਿਉਂਦੇ ਰਹਿੰਦੇ ਹਨ। ਆਓ ਪਾਰਕਿੰਸਨਸ ਬਾਰੇ ਕੁਝ ਆਮ ਗਲਤਫਹਿਮੀਆਂ ਦਾ ਸਾਹਮਣਾ ਕਰੀਏ। ਇਹ ਭਰਮ ਕਿਸੇ ਇੱਕ ਸੱਭਿਆਚਾਰ ਤੱਕ ਸੀਮਤ ਨਹੀਂ ਹਨ। ਪਾਰਕਿੰਸਨਸ ਬਾਰੇ ਗਲਤਫਹਿਮੀਆਂ ਦੁਨੀਆ ਭਰ ਵਿੱਚ ਮੌਜੂਦ ਹਨ। ਡਾਕਟਰੀ ਜਾਣਕਾਰੀ ਤੇ ਭਰੋਸਾ ਕਰਕੇ ਅਤੇ ਤਜਰਬੇ ਸਾਂਝੇ ਕਰਕੇ ਅਸੀਂ ਇੱਕ ਦੂਜੇ ਦੀ ਬਿਹਤਰ ਸਹਾਇਤਾ ਕਰ ਸਕਦੇ ਹਾਂ। ਇੱਕ ਆਮ ਭਰਮ ਹੈ ਕਿ ਸਿਰਫ ਬਜ਼ੁਰਗਾਂ ਨੂੰ ਪਾਰਕਿੰਸਨਸ ਹੁੰਦਾ ਹੈ। ਹਾਲਾਂਕਿ ਇਹ ਬਜ਼ੁਰਗਾਂ ਵਿੱਚ ਜ਼ਿਆਦਾ ਆਮ ਹੈ, ਪਰ ਇਹ ਜਵਾਨ ਲੋਕਾਂ ਨੂੰ ਵੀ ਹੋ ਸਕਦਾ ਹੈ। ਅਸਲ ਵਿੱਚ ਪਾਰਕਿੰਸਨਸ ਤੋਂ ਪੀੜਤ 10% ਤੱਕ ਲੋਕਾਂ ਨੂੰ ਇਸ ਦਾ ਪਤਾ 50 ਸਾਲ ਦੀ ਉਮਰ ਤੋਂ ਪਹਿਲਾਂ ਹੀ ਲੱਗ ਜਾਂਦਾ ਹੈ। ਇਹ ਸਮੱਸਿਆ ਆਮ ਤੌਰ ਤੇ ਹਰ ਉਮਰ ਅਤੇ ਹਰ ਕਮਿਊਨਿਟੀ ਨੂੰ ਪ੍ਰਭਾਵਿਤ ਕਰਦੀ ਹੈ, ਭਾਵੇਂ ਉਹਨਾਂ ਦੀ ਜੀਵਨ ਸ਼ੈਲੀ ਜਾਂ ਪਿਛੋਕੜ ਕੁਝ ਵੀ ਹੋਵੇ। ਇੱਕ ਹੋਰ ਭਰਮ ਇਹ ਹੈ ਕਿ ਜੜੀ ਬੂਟੀਆਂ ਜਾਂ ਐਕਿਊਪੰਕਚਰ ਵਰਗੇ ਵਿਕਲਪਿਕ ਇਲਾਜ ਡਾਕਟਰੀ ਇਲਾਜ ਨਾਲੋਂ ਜ਼ਿਆਦਾ ਸੁਰੱਖਿਅਤ ਅਤੇ ਪ੍ਰਭਾਵੀ ਹੁੰਦੇ ਹਨ। ਹਾਲਾਂਕਿ ਕੰਪਲੀਮੈਂਟਰੀ ਥੈਰੇਪੀਆਂ ਕੁਝ ਲੱਛਣਾਂ ਨੂੰ ਘਟਾਉਣ ਵਿੱਚ ਮਦਦ ਕਰ ਸਕਦੀਆਂ ਹਨ, ਪਰ ਇਹਨਾਂ ਨੂੰ ਮਿਆਰੀ ਡਾਕਟਰੀ ਇਲਾਜ ਦੀ ਥਾਂ ਤੇ ਨਹੀਂ ਵਰਤਣਾ ਚਾਹੀਦਾ ਹੈ। ਇੱਕ ਸੰਤੁਲਿਤ ਪਹੁੰਚ ਲੱਭਣ ਲਈ ਜੋ ਵਿਅਕਤੀਗਤ ਲੋੜਾਂ ਦੇ ਅਨੁਕੂਲ ਹੋਵੇ, ਸਿਹਤ ਸੇਵਾ ਪ੍ਰਦਾਤਾਵਾਂ ਨਾਲ ਸਲਾਹ ਕਰਨਾ ਜ਼ਰੂਰੀ ਹੈ। ਕੁਝ ਭਾਈਚਾਰਿਆਂ ਵਿੱਚ ਇਹ ਵਿਸ਼ਵਾਸ ਹੈ ਕਿ ਪਾਰਕਿੰਸਨਸ ਪਿਛਲੇ ਕਰਮਾਂ ਦੀ ਸਜ਼ਾ ਹੈ ਜਾਂ ਪਾਪੀ ਜ਼ਿੰਦਗੀ ਦਾ ਨਤੀਜਾ ਹੈ। ਇਸ ਤਰ੍ਹਾਂ ਦੀ ਸੋਚ ਬੇਲੋੜੀ ਅਪਰਾਧ ਭਾਵਨਾ ਜਾਂ ਸ਼ਰਮ ਦਾ ਕਾਰਨ ਬਣ ਸਕਦੀ ਹੈ। ਸੱਚਾਈ ਇਹ ਹੈ ਕਿ ਪਾਰਕਿੰਸਨਸ ਇੱਕ ਡਾਕਟਰੀ ਸਮੱਸਿਆ ਹੈ ਜੋ ਸੰਭਾਵਤ ਤੌਰ ਤੇ ਜੈਨੇਟਿਕ ਅਤੇ ਵਾਤਾਵਰਣ ਸੰਬੰਧੀ ਕਾਰਕਾਂ ਦੇ ਮੇਲ ਕਾਰਨ ਹੁੰਦੀ ਹੈ। ਇਹ ਕਿਸੇ ਦੀ ਗਲਤੀ ਨਹੀਂ ਹੈ ਅਤੇ ਬਿਲਕੁਲ ਕੋਈ ਸਜ਼ਾ ਨਹੀਂ ਹੈ। ਪਾਰਕਿੰਸਨਸ ਨੂੰ ਸਮਝਣ ਨਾਲ ਸੱਚਮੁੱਚ ਬਹੁਤ ਫਾਇਦਾ ਹੋ ਸਕਦਾ ਹੈ। ਤੱਥਾਂ ਨੂੰ ਜਾਣ ਕੇ ਅਤੇ ਭਰਮਾਂ ਨੂੰ ਦੂਰ ਕਰਕੇ ਅਸੀਂ ਇੱਕ ਦੂਜੇ ਦੀ ਬਿਹਤਰ ਮਦਦ ਕਰ ਸਕਦੇ ਹਾਂ। ਜੇ ਤੁਸੀਂ ਜਾਂ ਤੁਹਾਡਾ ਕੋਈ ਜਾਣਕਾਰ ਪਾਰਕਿੰਸਨਸ ਤੋਂ ਪ੍ਰਭਾਵਿਤ ਹੋਵੇ, ਤਾਂ ਯਾਦ ਰੱਖੋ, ਤੁਸੀਂ ਇਕੱਲੇ ਨਹੀਂ ਹੋ।
ਪਾਰਕਿੰਸਨਜ਼ ਯੂਕੇ ਕਈ ਸਰੋਤ ਪ੍ਰਦਾਨ ਕਰਦਾ ਹੈ, ਜਿਨ੍ਹਾਂ ਵਿੱਚ ਦੱਖਣੀ ਏਸ਼ੀਆਈ ਭਾਈਚਾਰਿਆਂ ਲਈ ਵਿਸ਼ੇਸ਼ ਸਰੋਤ ਵੀ ਸ਼ਾਮਲ ਹਨ। ਵਧੇਰੇ ਜਾਣਕਾਰੀ ਲਈ ਸਾਡੀ ਵੈਬਸਾਈਟ parkinsons.org.uk ਤੇ ਜਾਓ।